इतने अपने वख विषयों के साढ़े को विद्या हासिल की है, बड़ी मेहनत की है। तुम हूँ तुम अपने विद्या जी हासिल की तुम परीक्षा देन जा रहे हो, वह हम रिजल्ट तुम्हें मिलना वा कि तुम वह की सीख्या की तुम ग्रहण किया। तो इस दौरान असी थोड़े न बड़े सख्त लहजे के भी कई बार सू पेश आना पाया। सो तुहाडे फ्यूचर वास्ते असी काफ़ी चिंतित सीगे। तो एक अध्यापक का फर्ज हुंदा कि अपने विद्यार्थियों को जो भी सेध देनी है वो अध्यापक देंदा है, और तुहानू हर अध्यापक का ये सोच हुंदी है कि मेरा स्टूडेंट जिहड़ा टॉप करे, मेरा स्टूडेंट फस्ट आवे, मेरा स्टूडेंट सारे विद्यार्थियों को सारे स्कूलों के अध्यापकों बच्चों नालों विद्यार्थियों को सर्वश्रेष्ठ होए, फस्ट आवे। तो ये सानू कई बार तुहाडे नाल हो सकता वा सख्त वतीरा भी सख्ती भी वरतनी पई है। सो जे सानू सख्ती तुहाडे फायदे वास्ते असी वरतदे रहे हैं तो तुहाडे चंगे उज्ज्वल भविख वास्ते असी ये तुहानू वख वख तरीके वरतने पे। सो जेकर तुहानू कोई इहोजिहा शब्द या इहोजिहा शब्द तुहानू कोई तुहाडी शान के खिलाफ कोई बोलिया गया होएगा तो उन्हू तुसी अपने दिल चो कढ़ देना, क्योंकि जो भी असी कीता वा असी तुहाडे फ्यूचर वास्ते तुहानू तुहाडी भलाई वास्ते तुहानू चंगा तरीके दे नाल सिखाउण वास्ते डिसिपलिन सिखाउण वास्ते तुहानू किया होएगा। वैसे नहीं तुसी उतना कोई नहीं किया। हुण जिहड़े तुहाडी पेपर तुसी देण जा रहे हो बोर्ड दीआं प्रीख्यावां, इहदे विच तुहानू पता ही है कि तुसी इक बड़े दूसरे स्कूल दे विच जाणा वा। सानू तुसी प्यारे हो, फ्री हो, क्योंकि साडे तुसी स्टूडेंट हो, उहनां दे तुसी स्टूडेंट नहीं हो। उन्होंने तुहानू उस दोवां घंटिया तिना घंटिया वाच करना वा कि तुसी की करदे हो, किहो जिहा तुहाडा बिहेवियर आ, किहो जिही तुहाडी यूनीफॉर्म आ, किहो जिहा तुसी किस तरीके नाल आउंदे हो, किस तरीके नाल तुसी जांदे हो। सो इस करके मैं तुहानू सारिआं नूं कहूंगा जिन्होंने भी उस दूसरी संस्था दे विच जाणा वा बड़े अनुशासन दे विच जाणा वा, इह नहीं कि मोटरसाइकल दे उत्ते वड्डे वड्डे हॉर्न लगा के तीन तीन जणे मोटरसाइकल ते चमड़े होण ते उह स्कूल दे अंदर भी मोटरसाइकल चला के नहीं जाना। सो चंगे तरीके दे नाल तुसी उत्थे अनुशासन दे विच जाना है। तो रस्ते दे ट्रैफिक दीआं वी समस्यावां आउंदियां ने, जेकर बच्चा कोई ट्रैफिक का ख्याल नहीं रखता तो उहदा भी नुकसान हो जाता है। कई बार पेपरां दे विच वेखण च आया वा, कई बार लास्ट पेपर तो बाद भी बच्चे कई हुल्लड़बाजी करते हैं कि साढ़े पेपर हुण खत्म हो चुके ने, है ना। सो इस करके तुहानू मैं इहो कहांगा कि तुसी अनुशासन दे विच रहना वा। तो जो भी उत्थे अध्यापक कर्मचारी स्टाफ आउंदे आ उन्हां दा सत्कार करना वा। तो जिस हाँ जी बेटा पेपर मिलता है बेटा वो तुहानू अगे भी दस्या गया है कि तुसी पेपर नू पहलू ध्यान नाल पढ़ना है। इंस्ट्रक्शन पढ़निया ने उहदे 15 मिनट तुहानू OMR शीट भरन वास्ते मिले ने, वो तुसी 10th विच भी भरे ने, उसे तरह तुसी भरना है। और
ਜਿਵੇਂ ਤੁਹਾਨੂੰ ਪਤਾ ਹੀ ਆ ਕਿ ਅੱਜ ਕਲਾਸ 2 ਸਾਇੰਸ ਮੇਰੇ ਵਾਲੀ ਪਾਰਟੀ ਦੋ ਸਾਲ ਕਈ ਸਾਡੇ ਕੋਲ ਲਗਾਏ ਬਹੁਤ ਵਧੀਆ ਰਿਹਾ ਕੁਝ ਕੁ ਪ੍ਰਾਬਲਮ ਆਈਆਂ ਬਾਕੀ ਆਮ ਤੌਰ ਤੇ ਚੁੱਕੇ ਆ ਜੋ ਕੁਛ ਇੱਥੋਂ ਦਾ ਸਿੱਖਿਆ ਉਹਨੂੰ ਆਪਣੇ ਜੀਵਨ ਦੇ ਵਿੱਚ ਤੁਸੀਂ ਉਹਦੀ ਜਿਹੜੀ ਆ ਇਸ ਤਰੀਕੇ ਨਾਲ ਵਰਤੋਂ ਕਰਨੀ ਆ ਕਿਉਂਕਿ ਸਕੂਲੀ ਸਿੱਖਿਆ ਤੱਕ ਜਿਹੜਾ ਆ ਤੁਹਾਨੂੰ ਅਧਿਆਪਕਾਂ ਨੇ ਅਤੇ ਪੜ੍ਹਾਈ ਦੇ ਨਾਲ ਨਾਲ ਹੋਰ ਦੂਜੀਆਂ ਜਿਹੜੀਆਂ ਗੱਲਾਂ ਨੇ ਜੋ ਤੁਹਾਡੇ ਜੀਵਨ ਦੇ ਵਿੱਚ ਕੰਮ ਆਉਣੀਆਂ ਨੇ ਉਹ ਸਿੱਖੀ ਜਾਂਦੀਆਂ ਇਸ ਤੋਂ ਬਾਅਦ ਜੇਕਰ ਤੁਸੀਂ ਕਾਲਜ ਜਾਂਦੇ ਹੋ ਤਾਂ ਜੋ ਕਾਲਜ ਦੇ ਵਿੱਚ ਲੈਕਚਰਾਂ ਜਾਂ ਪ੍ਰੋਫੈਸਰ ਨੇ ਉਹਨਾਂ ਨੇ ਆਪਣਾ ਸਰਟੀਫਿਕੇਟ ਲਿਖਣਾ ਨਾ ਉਹਨਾਂ ਨੇ ਹਾਈ ਦੇਖਣੀ ਆ ਨਾ ਉਹਨਾਂ ਨੇ ਤੁਹਾਨੂੰ ਕੋਈ ਹੋਰ ਗੱਲ ਕਹਿਣੀ ਜਿੱਥੇ ਤੁਹਾਨੂੰ ਹਾਜ਼ਰੀ ਵੀ ਦੇਖਦੇ ਰਹੇ ਆ ਜੇਕਰ ਕੋਈ ਬੱਚਾ ਗਲਤੀ ਕਰਦਾ ਆ ਉਹਨੂੰ ਸਜ਼ਾ ਦਿੰਦੇ ਰਹੇ ਦੂਜਾ ਬੇਟਾ ਪੇਪਰ ਜਿਹੜੇ ਤੁਹਾਡੇ ਨੇ ਉਹ 20 ਤਰੀਕ ਤੋਂ ਸ਼ੁਰੂ ਹੋਣੇ ਨੇ ਤਾਂ 20 ਅਪ੍ਰੈਲ ਤੱਕ ਚੱਲੇ ਨੇ 19 ਅਪ੍ਰੈਲ ਤੱਕ ਜੋ ਡੇਟਾ ਇਸ ਦੇ ਵਿੱਚ ਤੁਹਾਨੂੰ ਹੁਕਮਾਂ ਮਿਲ ਚੁੱਕੀਆਂ ਉਹ ਵੈਸੇ ਤੁਹਾਨੂੰ ਜੋ ਜੇ ਪੀ ਦਾ ਲਿਖਾ ਦਿੱਤੀ ਗਈ ਆ ਅਵੇਸਰ ਕਰਾਉਣਾ ਬੇਟਾ ਕਹਿਣ ਤੋਂ ਬਾਅਦ ਤਾਂ ਤੁਹਾਨੂੰ ਦੱਸ ਰਹੇ ਹਾਂ ਇਹਦੇ ਵਿੱਚ ਕਾਫੀ ਗੈਪ ਆ ਪੇਪਰਾਂ ਦੇ ਵਿੱਚ ਇਹ ਨਹੀਂ ਕਿ ਤੁਸੀਂ ਪੇਪਰ ਆਏ ਪੇਪਰ ਬੋਲ ਕੇ ਹੋਰ ਤਰ੍ਹਾਂ ਦੇ ਕੰਮ ਕਾਰ ਨਹੀਂ ਇਸ ਤਰ੍ਹਾਂ ਨਹੀਂ ਕਰਨਾ ਆਪਣੀ ਤਿਆਰੀ ਪੂਰੀ ਰੱਖਣੀ ਹੈ 19 ਤੋਂ ਬਾਅਦ 25 ਮਈ ਤੋਂ ਤੁਹਾਡੇ 25 ਅਪ੍ਰੈਲ ਤੋਂ 9 ਮਈ ਤੱਕ ਉਹ ਤੁਹਾਡੇ ਪ੍ਰੈਕਟੀਕਲ ਹੋਣੇ ਪ੍ਰੈਕਟੀਕਲ ਵੀ ਉਹਦੇ ਹੀ ਮਹੱਤਵਪੂਰਨ ਨੇ ਜਿਹਨੇ ਤੁਹਾਡੇ ਖੁੱਲ੍ਹੀ ਆ ਇਸ ਕਰਕੇ ਇਹ ਨਹੀਂ ਕਿ ਕੋਈ ਪੇਪਰ ਹੋ ਕੇ ਵੀ ਕੱਢਦੇ 4-5 ਵਜੇ ਫਿਰ ਚੱਲਦੇ ਇਸ ਤਰ੍ਹਾਂ ਹੀ ਹੈਗਾ ਪ੍ਰੈਕਟੀਕਲ ਵੀ ਕਈ ਤਰੀਕੇ ਨਾਲ ਦੇਣੇ ਨੇ ਜਿਹੜਾ ਵੇਲਾ ਸੈਂਟਰ ਹੋਣ ਤੁਹਾਨੂੰ ਪਤਾ ਆ ਕਿ ਸਰਕਾਰੀ ਯੂਨੀਅਨ ਸਟੇਟ ਸਕੂਲ ਲੈਣੇ ਬੋਰਡ ਆ ਆਪਣੇ ਸਕੂਲ ਦੀ ਗੱਲ ਹੋਰ ਸੀ ਉਸ ਦੇ ਪ੍ਰਿੰਸੀਪਲ ਸਾਹਿਬ ਸਰਦਾਰ ਗੱਜਣ ਸਿੰਘ ਜੀ ਉਹਦੇ ਸੰਭਾਵਨਾ ਦਾ ਸਖ਼ਤ ਉੱਥੇ ਬਿਲਕੁਲ ਆਪਾਂ ਜਿਹੜਾ ਆ ਕਲੀਅਰ ਹੋ ਕੇ ਰਹਿਣਾ ਆਰਾਮ ਦੇ ਨਾਲ ਜਾਣਾ ਆ ਜੇਕਰ 2 ਵਜੇ ਦਾ ਪੇਪਰ ਦਾ ਟਾਈਮ ਹੁੰਦਾ ਫਿਰ ਵਜੇ ਮਾਹੌਲ ਖਰਾਬ ਹੋ ਜਾਂਦਾ ਜਿਸਨੇ ਤੁਹਾਡਾ ਪੇਪਰ ਮਰਜ਼ੀ ਦੇ ਵਿੱਚ ਜਾਣਾ ਹੈ ਜੇ ਕੋਈ ਡਿਸਟਰਬੈਂਸ ਕਰੋਗੇ ਉੱਥੇ ਤਾਂ ਉਹ ਜਿਹੜੀ ਤੁਹਾਨੂੰ ਜਿਹੜੀ ਆ ਪ੍ਰੋਬਲਮ ਕਰੇ ਰਹੀ ਹੈ ਕਿਉਂਕਿ ਅਸੀਂ ਵੀ ਉਹਨਾਂ ਨੂੰ ਕਹਿ ਸਕਦੇ ਚਲੋ ਇੱਕ ਵਾਰੀ ਉਹਨੂੰ ਮਾਫ਼ ਰੱਖ ਲਿਆ ਜੇ ਇਸ ਤਰ੍ਹਾਂ ਨਹੀਂ ਹੋਣਾ ਬਿਲਕੁਲ ਜਿਹੜਾ ਨਾਲ ਸਹੀ ਤਰੀਕੇ ਦੇ ਨਾਲ ਜਿਹੜਾ ਬੋਝ ਜਿਸ ਦਿਨ ਪੇਪਰ ਤੁਹਾਡਾ ਫਿਰ ਵਜੇ ਪੁੱਛਣਾ ਹੈ ਅੱਗੇ ਵਿੱਚ ਜਾਣਾ ਆ ਅਤੇ ਆਪਣਾ ਪੇਪਰ ਜਿਹੜਾ ਵਧੀਆ ਤਰੀਕੇ ਦੇ ਨਾਲ ਕਰਕੇ ਜਿਹੜੀ ਆਉਣਾ ਜ਼ਿੰਦਗੀ ਜਿਹੜੀ ਆ ਉਹਦੇ 'ਚ ਅੱਗੇ ਵਧਣਾ ਤੁਹਾਂ ਪਰਮਾਤਮਾ ਅੱਗੇ ਅਰਦਾਸ ਕਰਦਾ ਹਾਂ ਅਤੇ ਤੁਹਾਡਾ ਆਉਣ ਵਾਲਾ ਜੀਵਨ ਜੋ ਖੁਸ਼ੀਆਂ ਭਰਿਆ ਖੇੜੇ ਭਰਿਆ ਹੋਵੇ ਇਹੋ ਮੇਰੀ ਦੁਆ ਆ ਪਰਮਾਤਮਾ ਅੱਗੇ ਇਹੋ ਬੈਸਟ ਮੇਰੇ ਤੁਹਾਡੇ ਵੀ ਅੱਜ ਤੋਂ ਬਾਅਦ ਮੇਰਾ ਸਕੂਲ 'ਤੇ ਨਹੀਂ ਆਉਣਾ ਤਾਂ ਆਪਣੀ ਤਿਆਰੀ ਕਰਨੀ ਆ ਰੋਲ ਨੰਬਰ ਕਿਰਪਾ ਜਿਹੜੀਆਂ ਤੁਹਾਨੂੰ ਮਿਲ ਜਾਣੀਆਂ ਨੇ ਉਹਦੀ ਜਿਹੜੀ ਰੀਜਨਲ ਕਾਪੀ ਕੱਢ ਕਰਾਂਗੇ ਫੋਟੋ ਕਾਪੀ ਕਰਾ ਕੇ ਵੀ ਸੈਂਟਰ ਹੋ ਜਾਣਗੇ ਤੁਹਾਡੇ ਆਪਣੇ ਵਿਦਿਆਰਥੀ ਕੋਲ ਅਤੇ ਉਹਦੀ ਨਾਲ ਜਿਹੜੀ ਆਪਣੀ ਚਾਰ ਸੇਵਾ ਜਮ੍ਹਾਂ ਕਰਵਾ ਦੇਣੀ ਆ ਉਹਦੀ ਫੋਟੋ ਕਾਪੀ ਵੀ ਤੁਹਾਨੂੰ ਨਾਲ ਜਿਹੜੀ ਹਰ ਰੋਜ਼ ਪੇਪਰ ਦੇ ਉੱਤੇ ਲੈ ਕੇ ਜਾਣੀ ਆ ਉਹਦੀ ਤਿਆਰੀ ਦੇ ਨਾਲ ਜਾਣਾ ਆ ਇਹ ਨਹੀਂ ਕਿ ਕਾਰਡਬੋਰਡ ਹੋਏ ਤੁਹਾਡੇ ਕੋਲ ਕਾਰਡਬੋਰਡ ਪੈਨ ਵਗੈਰਾ ਜੋ ਵੀ ਆ ਜਾਂ ਬੇਟਾ ਉਹ ਐਮ ਐਸ ਸੀ ਜਿਹੜੀ ਪਹਿਲਾਂ ਪੇਜ ਹੁੰਦਾ ਸਾਡਾ 5-10 ਮੀਲ ਦਾ ਉਹਨੂੰ ਬੜੇ ਧਿਆਨ ਦੇ ਨਾਲ ਭਰਨਾ ਹੈ ਕਿਉਂਕਿ ਤੁਹਾਡੀ ਦੇ ਵਿੱਚ ਵੀ ਇਹ ਪੇਪਰ ਦਿੱਤੇ ਨੇ ਬੋਰਡ ਦੇ ਕਾਪੀ ਦੇ ਵਿੱਚ ਵੀ ਭਾਵੇਂ ਕੋਰੋਨਾ ਕਾਲ ਸੀਗਾ ਪਰ ਉਹਨੂੰ ਧਿਆਨ ਦੇ ਨਾਲ ਜਿਹੜਾ ਹੈ ਇਹ ਚੀਜ਼ ਜਿਹੜੀ ਆ 15-20 ਤੁਹਾਨੂੰ ਮਿਲਦੇ ਨੇ ਇਹਦੇ ਵਾਸਤੇ ਹੁੰਦੇ ਨੇ ਇਹ ਗੱਲਾਂ ਚੇਤੇ ਰੱਖੀਆਂ ਨੇ ਬਹੁਤ ਬਹੁਤ ਧੰਨਵਾਦ ਜੀ।